ਰਾਜਾ ਕੀ ਕਰਦੀ ਥੱਲੇ? ਮੈਂ ਟਿਕਟੌਕ ਬਣਾਉਂਦੀ ਸੀ। ਇੰਨੀ ਵਧੀਆ ਚੀਜ਼ ਬਣਾਈ, ਫਿਰ ਮੈਨੂੰ ਵੀ ਉੱਤੇ ਸਵੇਰੇ ਉਹੀ ਬਣਦੀ ਰੋਟੀ, ਉਹੀ ਲੈ ਜਾਓ ਫਿਰ। ਹੋਰ ਰੋਟੀ ਨਾ ਪਕਾਈ, ਉਹੀ ਖਾਊ ਫਿਰ। ਜਾ ਪਰੇ, ਉਹ ਖਾਣ ਵਾਲੀ ਚੀਜ਼ ਥੋੜ੍ਹੀ ਹੁੰਦੀ ਆ, ਉਹ ਤਾਂ ਵੀਡੀਓ ਬਣਾਉਂਦੀ ਸੀ ਮੈਂ। ਸਾਰੀ ਉਮਰ ਕੌਣੀ ਰਹੀ ਤੂੰ, ਵੀਡੀਓ ਬਣਾਉਂਦੀ ਸੀ, ਟਿਕਟੌਕ ਬਣਾਉਂਦੀ, ਕੱਲ ਖਾਣ ਦੀ ਹੁੰਦੀ ਆ, ਟਿਕ ਵੀਡੀਓ ਬਣਾਉਂਦੀ ਸੀ। ਨਾਲੇ ਹੁਣ ਮੇਰੀ ਗੱਲ ਸੁਣ ਲਾ, ਹੁਣ ਨਾ ਚੁੱਪ ਕਰਕੇ ਸੌਂ ਜਾ। ਤੂੰ ਤਾਂ ਦੋ ਪਿੱਗ ਲਾ ਕੇ ਸੌਂ ਜਾਂਦਾ, ਤੇਰੇ ਘਰਾੜੇ ਮੈਨੂੰ ਸੁਣਦੇ ਨੇ ਇੰਨੇ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਤੂੰ ਲਾਉਣ ਲੱਗ ਜਾ ਦੋ ਪਿੱਗ, ਤੈਨੂੰ ਮੈਨੂੰ ਸੁਣਨ ਅੜ ਜਾਣਗੇ। ਜਿੱਦਣ ਮੈਂ ਲਾਉਣ ਲੱਗ ਗਈ ਨਾ ਦੋ ਪਿੱਗ, ਤੇਰੀ ਸੁਰਤ ਟਿਕਾਣੇ ਆ ਜੂਗੀ। ਨਾ ਮੇਰੀ ਸੁਰਤ ਕਹਿੰਦੇ, ਮੈਨੂੰ ਤਾਂ ਨੀਂਦ ਆਉਣ ਲੱਗ ਜੂ ਚੰਗੀ। ਲੱਗ ਜੂ ਤੇਰੀ ਨੀਂਦ ਆਉਣ, ਤੈਨੂੰ ਲੱਗ ਜੂ ਪਤਾ ਕੋਈ ਨਾ ਫਿਰ। ਜੇ ਲੱਗੂ ਲਾਉਣ ਤੇਰੇ ਨਾਲ, ਨੀਂਦ ਆਰਾਮ ਨਾਲ, ਬੜੀ ਨੀਂਦ ਵਧੀਆ ਆਊ। ਆ ਗੱਲਾਂ ਨਹੀਂ ਰਹਿਣੀਆਂ ਤੇਰੀਆਂ ਫਿਰ, ਗੱਲਾਂ ਤੇਰੇ ਮੁੱਕੀਆਂ ਹੀ ਪੈਣਗੀਆਂ ਜਦੀ। ਖਬਰ ਪਏ ਮੈਂ ਵੀ ਤੇਰੇ ਨਾਲ ਮਾਰ ਲੱਗ ਜਾਂ ਬਰਾਬਰ ਜਦੇ ਪੈਣਗੀਆਂ। ਆ ਛੱਡ ਭੂਰਾ, ਮੈਨੂੰ ਤਾਂ ਲੈ ਲੈਣ ਦੇ, ਨਾਲੇ ਗੱਲ ਸਾ ਇਧਰ ਨੂੰ ਹੋ ਜਾ। ਮੈਨੂੰ ਥੱਲੇ ਨਾ ਛੱਡ, ਮੈਨੂੰ ਨਾ ਬੈੱਡ ਦੇ ਥੱਲੇ ਛੱਡ ਦੇ, ਥੱਲੇ ਪਾਸੇ ਸਾਰਾ ਬੈੱਡ ਤੂੰ ਹੀ ਸਾਂਭ ਲਾ। ਫਿਰ ਜਿੱਡਾ ਕਿ ਮੇਰਾ ਭਜਨ ਆ, ਮੈਂ ਤਾਂ ਉਨਾ ਕੇ ਬੈੱਡ ਲੈ ਲਾ। ਖਾਣਾ ਪੀਣਾ ਘੱਟ ਕਰ ਦੋ, ਤੂੰ ਤਾਂ ਸਭ ਕਾਸੇ ਨੂੰ ਕਹਿੰਦਾ ਵੀ ਸਿੱਕਲ ਹੀ ਲਾ। ਸਾਰੇ ਟੱਬਰ ਦਾ ਖਾਣਾ ਇਕੱਲੀ ਖਾ ਜਾਂਦੀ ਆ, ਚਰਮ ਨਹੀਂ ਆਉਂਦੀ, ਪੈਣ ਨੂੰ ਵੀ ਨਹੀਂ ਜਗ੍ਹਾ ਛੱਡਦੀ। ਅਕਲ ਪਤਾ ਨਹੀਂ ਕਿਵੇਂ ਦਿਮਾਗ ਇਹੋ ਜਿਹਾ ਮੋਟਾ ਹੋਇਆ। ਕੋਈ ਸਾਰੀ ਦਿਹਾੜੀ ਖਾਣ ਖਾਣ ਨਾ ਟੋਕਿਆ ਕਰ। ਮੇਰਾ ਬਾਪ ਇਹ ਸੀ ਜਿਹਨੇ 25 ਸਾਲ ਮੈਨੂੰ ਪਾਲ ਕੇ ਤੇਰੇ ਮਗਰ ਲਾਤਾ ਇੰਨਾ ਖੜਾ ਖੜਾ ਕੇ। ਪੱਚੇ ਉਦੋਂ 5 ਫੁੱਲਾਂ ਦਾ ਭਾਰ ਸੀ ਤੇਰਾ। ਹਾਂ ਹੁਣ 5 ਫੁੱਲਾਂ ਹੁਣ ਹੋ ਗਿਆ 75-80 ਕਿਲੋ। ਇੱਥੇ ਖਾ ਖਾ ਕੇ ਉਦੋਂ ਤਾਂ 5 ਫੁੱਲਾਂ ਦੇ ਭਾਰ ਕੇ ਮੈਂ ਤੁਲਦੀ ਆ, ਤਾਂ ਵਿਆਹ ਕਰਾਉਣਾ। ਹੁਣ ਤੈਨੂੰ ਅਕਲ ਹੀ ਨਹੀਂ ਆਈ ਵੀ ਖਾ ਖਾ ਤਾਂ ਸਰੀਰ ਕਿਹੋ ਜਿਹਾ ਕਰ ਲਿਆ। ਅਕਲ ਨਹੀਂ ਹੁੰਦੀ ਤੀਵੀਆਂ ਨੂੰ, ਤੀਵੀਆਂ ਬੇਅਕਲ ਹੁੰਦੀਆਂ, ਇਹਨਾਂ ਨੂੰ ਦਿਮਾਗ ਘੱਟ ਹੁੰਦਾ ਤੁਹਾਡਾ, ਤੇ ਨਾ ਬੋਲਣ ਚੁੱਕੇ ਨੇ ਹੋਰ ਛੋਟੇ। ਮਗਰ ਮੈਂ ਤਾਂ ਹੁਣ ਲੱਗਦੀ ਤੈਨੂੰ ਮੋਟੀ, ਹੁਣ ਤੂੰ ਕਿਸੇ ਨਾਜ਼ੁਕੀ ਜੀ ਨਾ ਪਤਲੀ ਜੀ ਨਾ ਵਿਆਹ ਕਰਾ। ਬਈ ਕਿੰਨੀ ਵਧੀਆ ਗੱਲ ਕਰੀ ਆ ਤੈਂ ਅੱਜ, ਧੰਨ ਪਾਗ ਤੇਰਾ, ਜਿਉਂਦੀ ਰਹਿ ਵਸਦੀ ਰਹਿ ਬਸ। ਦੇਖੂ ਤੇਰੇ ਕਿਹੜੇ ਕੰਜਰੀ ਇੱਥੇ ਬੇੜੇ ਪੜੂ ਮੇਰੇ ਆ ਕੇ, ਜੇ ਪਾੜ ਕੇ ਨਾ ਧਰਦਾ ਲੀਰਾਂ ਕਰ ਦੋ ਅਗਲੀ ਦੀਆਂ। ਕਦੇ ਤੂੰ ਕੀ ਕਹਿੰਦੇ ਕਦੇ ਕੀ ਕਹਿੰਦੇ, ਪਹਿਲੀ ਗੱਲ ਤੇਰੇ ਆਪਦੀ ਤੇ ਮੈਂ ਤੈਨੂੰ ਦੇਖਦੀ ਤੀ, ਜਿਹੜੀ ਪਹਿਲੀ ਗੱਲ ਤੱਕਰੀ ਆ ਉਹ ਤੇਰਾ, ਤੂੰ ਅਕਲ ਕਦੇ ਜਵਾਨ ਤੋਂ ਬਦਲੀ ਦਾ ਨੀ ਹੁੰਦਾ, ਅਕਲ ਤੇਰੇ ਘੱਟ ਹੈ। ਮੈਂ ਤੈਨੂੰ ਜਿਹੜੀ ਜਵਾਨ ਗੱਲ ਵੇਖਣਾ ਮੈਨੂੰ ਕੀ ਦੇਖਣਾ, ਜਿਹੜੀ ਜਵਾਨ ਕਹ ਉਹ ਤੇ ਜਵਾਨ ਤੇਰੇ, ਮੈਂ ਤੇਰੀ ਜਵਾਨ ਤੇਰੇ ਹਾਂ, ਹੁਣ ਤੇਰੇ ਵਿਆਹ ਕਰਕੇ ਦੇਖ ਤੂੰ ਖੁਸ਼ ਰਹਿ ਬਸ। ਚਾਹੁੰਦਾ ਮੈਂ ਚੱਲ ਕੋਈ ਨਾ, ਮੈਂ ਵੀ ਸੇਰਾ ਖਰੀਦ ਕੇ ਲਿਆਉਂਗੀ ਤੇਰੇ ਬੰਨਣ ਨੂੰ, ਕੱਲ੍ਹ ਦੇਖਦਾ ਜਾ ਤੂੰ। ਹੁਣ ਤੂੰ ਕਿਸੇ ਨਾਜ਼ੁਕੀ ਜੀ ਨਾ ਪਤਲੀ ਜੀ ਨਾ ਵਿਆਹ ਕਰਾ। ਠੀਕ ਸੀ, ਤੈਨੂੰ ਹੱਸ ਕਦੇ ਸਹੀ ਸੀ, ਡੈਡੀ ਨੇ ਸਹੀ ਕੀਤਾ ਵੀ ਤੈਨੂੰ ਹੱਸ ਸੀ, ਇਹ ਵੀ ਐਕਟ ਹੈ।